वाहिगुरु जी का खालसा, श्री वाहिगुरु जी की फतेह। अज बहुत भागा वाला दिन है जी। असी मोंटल दियां समूह संगतां धन धन श्री गुरु ग्रंथ साहिब जी दे पहले प्रकाश 410वां प्रकाश दिवस नगर कीर्तन दे रूप बड़ी श्रद्धा भावना नाल मना रही हैं जी। समूह संगतां दा बहुत बहुत धन्नवाद है जी। सारिया सभावां गुरद्वारियां चर्चा सारिया का बहुत बहुत धन्नवाद है जी। और क्रिएटिव वीडियो जिहड़ा कि हर साल नगर कीर्तन दे विच अपनी सेवावां निभाउंदे हन उन्हां दा बहुत बहुत धन्नवाद है जी। समूह संगतां नूं बेनती है जी, उन्हां दीआं सेवावां लओ जी। वाहिगुरू जी का खालसा, श्री वाहिगुरू जी की फतह। साहिब
आग्या पई अकाल की, आग्या पई अकाल की, तबै चलायो पंथ सब सिखन को हुक्म है। गुरु मान्यो ग्रंथ सब सिखन को हुक्म है। गुरु मान्यो ग्रंथ सागर पढ़ लो करके चित एकाग्र, पढ़ लो करके चित एकाग्र, सुर की वाणी ज्ञान का सागर पढ़ लो करके चित एकाग्र, बन जाओ कागो हंस सब सिखन को हुक्म है। गुरु मान्यो ग्रंथ सब सिखन को हुक्म है।
ਵਾਲੇ ਪੈਦਲ ਆ ਜਾਓ। दर्शन देख देख जीवा गुरु के चरण तोए तोए पीवा। गुरु का दर्शन देख देख जीवा गुरु के चरण
अज श्री गुरुदास साहब ऑफ मोंट्रियाल वालों धन श्री गुरु ग्रंथ साहब महाराज जी के पहले प्रकाश पर्व को समर्पित यह जो चौथा महान नगर कीर्तन मोंट्रियाल की धरती के उत्ते कढ़िया जा रहा है। असी श्री गुरुदास साहब ऑफ न्यूयॉर्क वालों समुची साध संगत वालों समुचे प्रबंधकों को समुची इतों की साध संगत को अज के इस महान नगर कीर्तन के उत्ते लख लख बधाई दें। असी यह महसूस करते हैं कि धन श्री गुरु ग्रंथ साहब महाराज जी का पावन पवित्र उपदेश जो कि अज तक बहुत तादाद रुमालिया तक जां गुरद्वारा साहब की चार दीवारी तक ही सीमित रखा गया है, पर यह प्रबंधकों का नेक उद्यम है जिन्होंने अज इस पावन पवित्र उपदेश जिथे सर्वसांझीवाल की गल है, जिथे एक पिता की गल है, बेगमपुरे की विचारधारा है, साध संगत का मैसेज है, अज उस पावन पवित्र उपदेश नू चार दीवारी तो बहर तिरमालिया तो बहर अज इस नेवर दे विच इन्हां सड़कों के उत्ते जिथे वेस्टर्न म्यूजिक दीयां कन पाड़मियां आवाज़ां सुनाई दिंदियां ने अज उन्हां रामां तो अज जदे नगर कीर्तन गुजर रहा है तो मानो ये मोंट्रियाल की फिदा जिहड़ी है सतगुरां दे बेगमपुरे दा नज़ारा जिहड़ा उह पेश कर रही है। संगतां दे विच बड़ा वड्डा उत्साह है ते असी समुची साध संगत नूं समुचे प्रबंधकां नूं इस महान नगर कीर्तन के उत्ते लख लख बधाई दिंदे आ ते इत्थों दी संगत नूं जिहड़ी आ उह बेनती भी करदे आ कि श्री गुरुदास साहब ऑफ न्यूयॉर्क वालों भी पिछले दो साल तो यह उपराला किया गया है कि न्यूयॉर्क की धरती के उत्ते भी श्री गुरुदास गुरु घर तो महान नगर कीर्तन की जो प्रमुखता हुई है जुलाई के दूसरे वीक जिहड़ा महान नगर कीर्तन हुंदा है उस दे विच भी वध चढ़ के जिहड़ा है वह पहुँचो तो समुचे मीडिये का जो कि अज के नगर कीर्तन नू दुनिया के विच बैठी संगत की दहलीज तक पहुँचाउण दा यतन कर रहा है। सारयां दे विशेष तौर पर धन्नवादी हाँ तो श्री गुरुदास साहब ऑफ न्यूयॉर्क वालों सारयां नू लख लख बधाई दे नाल वाहिगुरू जी का खालसा वाहिगुरू जी की फतह। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਬਹੁਤ ਹੀ ਭਾਗਾਂ ਵਾਲੇ ਹੋ ਜੋ ਕਿ 410ਵਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਤਸਵ ਬੜੀਆਂ ਚਾਵਾਂ ਦੇ ਨਾਲ ਸੰਗਤਾਂ ਗੁਰਦੁਆਰਾ ਗੁਰਬਾਣੀ ਸਾਗਰ ਸ੍ਰੀ ਗੁਰੂ ਰਵਿਦਾਸ ਸਭਾ ਮੋਂਟਰੀਆਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਸਾਰੀਆਂ ਹੀ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਅਤੇ ਸਾਰੇ ਗੁਰੂ ਘਰਾਂ ਨੇ ਮੰਦਰਾਂ ਵਾਲਿਆਂ ਨੇ ਮਸੀਤਾਂ ਵਾਲਿਆਂ ਨੇ ਹਰੇਕ ਧਰਮ ਦਾ ਇੱਥੇ ਵਿਅਕਤੀ ਪਹੁੰਚਿਆ ਹੈ। ਗੁਰੂ ਪਾਤਸ਼ਾਹ ਦੀਆਂ ਰੌਣਕਾਂ ਵਧਾਈਆਂ। ਅਸੀਂ ਦਾਸ ਆਪਣੇ ਵੱਲੋਂ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਹੀ ਸੁਭਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਦੇਵ ਪਿਤਾ ਦੇ ਚਰਨਾਂ ਦੇ ਵਿੱਚ ਇਹੋ ਅਰਦਾਸ ਕਰਦੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ ਕਰ, ਇਹ ਸਤਿਗੁਰ ਨੂੰ ਬਖਸ਼ ਕੀਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਦੋਂ ਰਚਨਾ ਰਚੀ ਗਈ ਉਦੋਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇਹ ਜੋ ਪਹਿਲਾ ਪ੍ਰਕਾਸ਼ ਕੀਤਾ ਗਿਆ ਉਸ ਦਿਨ ਤੋਂ ਹੀ ਇਹ ਪਾਤਸ਼ਾਹ ਦੀ ਰਹਿਮਤ ਹੋਈ, ਪਾਤਸ਼ਾਹ ਦੀ ਕਿਰਪਾ ਹੋਈ ਆ। ਇਹ ਉਸ ਦਿਨ ਤੋਂ ਉਹ ਦਿਨ ਅੱਜ 410 ਸਾਲ ਹੋ ਗਏ ਆ। ਇਸ ਪੁਰਬ ਨੂੰ ਮਨਾ ਬਹੁਤ ਹੀ ਚਾਵਾਂ ਦੇ ਨਾਲ ਮੋਂਟਰੀਆਲ ਦੀਆਂ ਸੰਗਤਾਂ ਨੂੰ ਮਨਾਇਆ ਹੈ। ਸੋ ਦਾਸ ਵੱਲੋਂ ਸਾਰੀਆਂ ਹੀ ਸੰਗਤਾਂ ਨੂੰ, ਸਾਰੀਆਂ ਹੀ ਸੁਭਾਵਾਂ ਨੂੰ, ਜਿਹਨੇ ਜਿਹਨੇ ਗੁਰਖਾਂ ਪਿਆਰਿਆਂ ਨੂੰ ਗੁਰੂ ਕੇ ਲੰਗਰਾਂ ਦੀ ਸੇਵਾ ਕੀਤੀ ਹੈ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨੀਆ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ 410ਵਾਂ ਪ੍ਰਕਾਸ਼ ਉਤਸਵ। ਬੜੀ ਸ਼ਰਧਾ ਅਤੇ ਪਿਆਰ ਦੇ ਸਤਿਕਾਰ ਸ਼੍ਰੀ ਗੁਰਦਾਸ ਟੈਂਪਲ ਗੁਰਬਾਣੀ ਸਾਗਰ ਮੌਂਟਰੀਅਲ ਦੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਇਹਦੇ ਵਿੱਚ ਬਹੁਤ ਸਾਰੀ ਸੰਗਤ ਨੇ ਭਾਗ ਲਿਆ, ਵਿਸ਼ੇਸ਼ ਤੌਰ 'ਤੇ ਨਿਊਯਾਰਕ ਤੋਂ, ਵਿਸ਼ੇਸ਼ ਤੌਰ 'ਤੇ ਟੋਰਾਂਟੋ ਤੋਂ ਅਤੇ ਹੋਰ ਸੰਗਤਾਂ ਵਿਦੇਸ਼ਾਂ ਤੋਂ ਆਈਆਂ ਹਨ, ਅਤੇ ਵਿਸ਼ੇਸ਼ ਤੌਰ 'ਤੇ ਰਾਗੀ ਢਾਡੀ ਵਿਸ਼ੇਸ਼ ਤੌਰ 'ਤੇ ਸੱਦੇ ਗਏ ਹਨ। ਸੋ ਅਸੀਂ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੂਹ ਸੰਗਤਾਂ ਗੁਰਦੁਆਰਾ ਗ੍ਰੇਟਰ ਮੌਂਟਰੀਅਲ ਅਤੇ ਗੁਰਦੁਆਰਾ ਲਸਾਲ, ਗੁਰਦੁਆਰਾ ਸੇਂਟ ਰੌਕ ਸਾਹਿਬ, ਗੁਰਦੁਆਰਾ ਅਟਵਾਟਰ, ਗੁਰਦੁਆਰਾ ਕਿਊਬਿਕ, ਸਾਰੇ ਗੁਰੂ ਘਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਸ ਰੌਣਕ ਨੂੰ ਵਧਾਇਆ ਹੈ, ਪੂਰਾ ਸਹਿਯੋਗ ਦਿੱਤਾ ਹੈ। ਸੋ ਅਸੀਂ ਸਮੂਹ ਮੀਡੀਏ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਹ ਉਪਰਾਲਾ ਕਰਕੇ ਸੰਗਤਾਂ ਤੱਕ ਪਹੁੰਚਾਉਣ ਦਾ ਯਤਨ ਕੀਤਾ ਹੈ। ਸੋ ਕ੍ਰੀਏਟਿਵ ਵੀਡੀਓ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਸਮੂਹ ਪ੍ਰਬੰਧਕ ਕਮੇਟੀਆਂ, ਸਮੂਹ ਜਥੇਬੰਦੀਆਂ, ਸਮੂਹ ਕਮੇਟੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਪ੍ਰਕਾਸ਼ ਦਿਹਾੜੇ ਨੂੰ ਮਨਾ ਕੇ ਸੰਗਤਾਂ ਨੂੰ ਚਾਰ ਚੰਨ ਲਾਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਭਾਗਾਂ ਵਾਲਾ ਦਿਨ ਆ ਜੀ। ਅਸੀਂ ਮੌਂਟਰੀਅਲ ਦੀਆਂ ਸਮੂਹ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ 410ਵਾਂ ਪ੍ਰਕਾਸ਼ ਦਿਵਸ ਨਗਰ ਕੀਰਤਨ ਦੇ ਰੂਪ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਜੀ। ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰੀਆਂ ਸਭਾਵਾਂ, ਗੁਰਦੁਆਰਿਆਂ, ਚਰਚਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਔਰ ਕ੍ਰੀਏਟਿਵ ਵੀਡੀਓ ਜਿਹੜਾ ਕਿ ਹਰ ਸਾਲ ਨਗਰ ਕੀਰਤਨ ਦੇ ਵਿੱਚ ਆਪਣੀ ਸੇਵਾਵਾਂ ਨਿਭਾਉਂਦੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਮੂਹ ਸੰਗਤਾਂ ਨੂੰ ਬੇਨਤੀ ਹੈ ਜੀ, ਉਹਨਾਂ ਦੀਆਂ ਸੇਵਾਵਾਂ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।